पहला सवाल यही है कि टमाटर किन्ना क फायदेमंद है? 35 हफ्ते टमाटर खवाए गए, टमाटरां दा पाउडर बना के किसी नूं पेस्ट बना के इदां दित्ती गई, ते जी 30 हफ्तों बाद जिहड़ी कमाल दी चीज़ दिखी ओह ये सी कि चमड़ी दे कैंसर दा होण दा खतरा 50% घट गया। पर तुसीं हैरान होवोगे जे मैं अज दसां कि कुदरत ने टमाटर नूं फ्रूट बना के भेजिआ साडे कोल, फल। असीं जी मर्जी नाल सब्जी बना के रख दिता, अदरवाइज इहदे करैक्टरिस्टिक सारे दे सारे फल वाले ने। अच्छा, ये बड़ी नवी गल है क्योंकि आपां इहनूं कदे फल मन्निया ही नहीं। हुण पहली बार आपां बड़ी यानी खुशी नाल छाती ठोक के कह सकदे हां कि भाई भारतीय टमाटर बाकमाल ने, क्योंकि इस करके कि जिन्ना वध लाल टमाटर होवे हाँ जी उन ही उस विच लाइकोपीन वधे, उन्ना ही उहदे विच जिहड़े फायदे देण वाले अंश वध हुंदे ने। ते प्रेगनेंसी च यानी गर्भवती औरतां लई भी बहुत लाहेवंद जे। बहुत इंपॉर्टेंट क्वेश्चन जो आम सारे पूछ सकते ने कि कैचअप जो बनती है उहदे च की असर जे। डॉक्टर साहब, पहला सवाल यही है कि टमाटर किन्ना क फायदेमंद है, क्योंकि कई ये आपां सुनते हैं जिवें पत्थरी वाले मरीज ने, उन्होंने टमाटर नहीं खाना, इहो जिहियां जिहड़ियां आपां नूं टोटके ने जिहड़े ओह मिलदे रहिंदे ने। सो तुसीं दस्सो कि खोजां ने जिहड़ियां टमाटर दे उत्ते की कुछ अज तक होईयां ने, जिवें आपां खोजां दे आधार ते इस प्रोग्राम 'च गल करदे हां। बिल्कुल, आपां सिर्फ ही खोजां दे आधार उत्ते गल करांगे, नहीं तां मैनूं पता है कि मेरी मां दी उम्र वालियां मेरा मजाक उड़ाउणगियां कि अज इह सानूं कल दी छोकरी दसेगी कि टमाटर किवें खाणे ने। सो इस करके जी मैं जिक्र करना चाहनी हां इक बड़ी मजेदार खोज दा, जिहड़ी अमेरिका दे ओहियो स्टेट यूनिवर्सिटी च हुई, हाँ जी ते चूहियां दे उत्ते खोज कीती गई सी। तो उहनां नूं 35 हफ्ते टमाटर खवाए गए, टमाटरां दा पाउडर बना के किसी नूं पेस्ट बना के इदां दित्ती गई, ते जी 30 हफ्तों बाद जिहड़ी कमाल दी चीज दिखी ओह ये सी कि चमड़ी दे कैंसर दा होण दा खतरा 50% घट गया। तुसीं समझ जी कि अद्धो अद्ध खतरा होवे कैंसर दा, ओह भी चमड़ी दे कैंसर दा, ते ओहदे विच भी उहनां नूं लगातार अल्ट्रावायलेट किरणां पाईयां गईयां सी, जो कि सूरजी किरणा दा असर देखण लई। पर इन्हां नूं जिन्हां जिन्हां नूं ये दिता गया उन्हां विच कैंसर लगभग ना बराबर दा ही हाल सी कि दिसिया ही नहीं। सो इसे लई ये बहुत इंपॉर्टेंट खोज बन के सामने आई। पहली चीज की आई कि इहदे फेस पैक्स ते क्रीमां जिहदे विच, क्योंकि एक जो असर दिखाया गया सी इहदे विच लाइकोपीन बहुत ज्यादा मात्रा च ने जो किसी होर च नहीं। सो जी जी ने कीता कि जी जिन्नियां कंपनियां सी उन्हां ने फटाफट फेस पैक स्क्रीन्स लाइकोपीन वड्डा वड्डा लिख के, लाओ जी कैंसर गया, बीमारी गई, ते आ असर अच्छा दिया। ते तुसीं यकीन नहीं करना कि अमेरिका वर्गी थां ते $600 दे फेस पैक्स लाइकोपीन दे बण गए। अच्छा यानी ओके इस कदर लोग जदों वेचण ते चीज आउंदे ने कि असीं आम नॉर्मल कुदरती टमाटर दी थां ते ओह चीज खाणी झटपट शुरू कर दिंदे आ वी इहने पता नहीं की कमाल कर दित्ता, हाँ जी हाँ जी जबकि बिल्कुल ओह चीज कुदरती किन्नी वधिया। फिर तुसीं हैरान होवोगे जे मैं अज दसां कि कुदरत ने टमाटर नूं फ्रूट बना के भेजिआ साडे कोल, फल। असीं जी मर्जी नाल सब्जी बना के रख दिता, अदरवाइज इहदे करैक्टरिस्टिक सारे दे सारे फल वाले ने। अच्छा, ये बड़ी नवी गल है क्योंकि आपां हाँ इहनूं कदे फल मन्निया ही नहीं। मन्ने आई हाँ नहीं, जी एक्चुअली मैं दसना चाहया कि असीं इहनूं अपनी मर्जी नाल सब्जी बना लिया, हाँ क्योंकि जी रिश्तेदार पुछत असीं सुनेया ये दिन्ने आपां ये सब्जी है ते तड़के च पानी है, सो इस करके असीं उहनूं या सलाद या तड़के जोगा ही रख लिया। असल बिल्कुल विच रोटी तों बाद खाण वाला इक फल सी। अच्छा हुण पहली बार आपां बड़ी यानी खुशी नाल छाती ठोक के कह सकते हैं कि भाई भारतीय टमाटर बाकमाल ने, क्योंकि इस करके कि जिन्ना वध लाल टमाटर होवे हाँ जी उन ही उस विच लाइकोपीन वधे, उन्ना ही उहदे विच जिहड़े फायदे देण वाले अंश वध हुंदे ने। ठीक है
ਹੁਣ ਇਹਨੂੰ ਦੇਖੋ ਨਾਮ ਇਸ ਫਲ ਦਾ, ਹੁਣ ਇਹ ਟਮਾਟਰ ਨੂੰ ਮੈਂ ਫਲ ਰਹਿ ਕਹਿ ਰਹੀ ਹਾਂ ਕਿ ਜੋ ਇਹਦਾ ਬਾਇਓਲੋਜੀਕਲ ਫਾਰਮ ਵੀ ਹੈ, ਜੀ ਇਹ ਫਾਇਦੇ ਦੇਖਦੇ ਆ, ਇਹਨੂੰ ਹੀਲਿੰਗ ਫੂਡ ਦਾ ਨਾਂ ਦੇ ਦਿੱਤਾ ਗਿਆ। ਯਾਨੀ ਇਸ ਦਾ ਟੁੱਟ ਫੁੱਟ ਸਰੀਰ ਅੰਦਰ ਲਈ ਠੀਕ ਕਰਨ ਵਿੱਚ ਬਾਕਮਾਲ ਰੋਲ ਹੈ, ਜੇ ਕਿਉਂਕਿ ਇਸ 'ਚ ਲਾਈਕੋਪੀਨ ਤੇ ਐਂਥੋਸਾਇਨੀਨ ਬੜੇ ਤਗੜੇ ਮੈਂ ਦੱਸ ਰਹੀਆਂ ਹੈਗੇ ਨੇ, ਜੋ ਕਿ ਅੰਨੇ ਹੋਣ ਤੋਂ ਬਚਾਉਂਦੇ ਨੇ, ਦਿਲ ਦੇ ਰੋਗ ਰੋਕਦੇ ਨੇ, ਨਸਾਂ ਨੂੰ ਤੰਦਰੁਸਤ ਰੱਖਦੇ ਨੇ, ਦਿਮਾਗ ਠੀਕ ਰੱਖਦੇ ਨੇ, ਗਦੂਦ ਦੇ ਕੈਂਸਰ ਤੋਂ ਬਚਾਉਂਦੇ ਨੇ, ਜੀ ਵਿਚਲਾ ਕੈਲਸ਼ੀਅਮ ਤੇ ਵਿਟਾਮਿਨ ਕੇ ਹੱਡੀਆਂ ਤਗੜੀਆਂ ਕਰਦੇ ਨੇ, ਫਿਰ ਵਿਟਾਮਿਨ ਏ ਤੇ ਸੀ ਇਹਦੇ ਵਿੱਚ ਇਮਿਊਨਿਟੀ ਵਧਾਉਂਦੇ ਨੇ, ਫ੍ਰੀ ਰੈਡੀਕਲ ਨੂੰ ਬਾਹਰ ਕੱਢ ਦਿੰਦੇ ਨੇ ਮਾੜੇ ਅੰਸ਼ਾਂ ਨੂੰ। ਜੀ ਜੀ ਉਹ ਆਪਾਂ ਇਸ ਵੇਲੇ ਇਮਿਊਨਿਟੀ ਦਾ ਸਾਰਾ 1 ਸਾਲ ਸਮਰਪਿਤ ਕਰ ਦਿੱਤਾ, ਠੀਕ ਉਹ ਹੈ ਤੇ ਸਾਨੂੰ ਇਹ ਖੋਜ ਕੁਝ ਸਮਾਂ ਪਹਿਲਾਂ ਆ ਗਈ ਹੁੰਦੀ ਤਾਂ ਉਹ ਇੱਕ ਵਿਚਕਾਰਲੇ ਮੇਲ ਦਾ ਟਮਾਟਰ ਵੀ ਇੱਕ ਵੇਲੇ ਖਾਣ ਨਾਲ ਵਿਟਾਮਿਨ ਸੀ ਦੀ 30% ਦੇ ਨੇੜੇ ਤੇੜੇ ਦੀ ਜੋ ਰੋਜ਼ਾਨਾ ਦੀ ਰਿਕੁਆਇਰਮੈਂਟ ਹੈ ਬਾਡੀ ਦੀ, ਉਹ ਪੂਰੀ ਹੋ ਜਾਂਦੀ ਜੇ ਜੀ ਬੜੀ, ਯਾਨੀ ਇਹ ਇਮਿਊਨਿਟੀ ਨੈਚੁਰਲ ਦੇਣ ਵਾਸਤੇ ਸਾਡੇ ਕੋਲ ਕੁਦਰਤੀ ਚੀਜ਼ ਸੀ, ਪਰ ਅਸੀਂ ਲੱਖਾਂ ਰੁਪਏ ਇਮਿਊਨਿਟੀ ਵਧਾਉਣ ਦੀਆਂ ਬਾਜ਼ਾਰੀ ਚੀਜ਼ਾਂ ਖਾ ਰਹੇ ਹਾਂ। ਜੀ ਹੁਣ ਇਹਦੇ ਵਿੱਚ ਫੋਲੇਟ ਜੋ ਲਹੂ ਵਧਾਉਂਦਾ ਹੈ, ਇਸੇ ਲਈ ਇਸ ਦਾ ਨਾਮ ਜੋ ਆਪਾਂ ਦੇਖਾਂਗੇ ਕਵੀਆਂ ਨੇ ਇਹਦਾ ਨਾਮ ਹੀ ਪਾਇਆ ਜੀ, ਗੱਲਾਂ ਲਾਲ ਟਮਾਟਰ ਵਰਗੀਆਂ ਖੂਬਸੂਰਤੀ ਦੇ ਨਾਲ ਮੇਚ ਦਿੱਤੀਆਂ ਗਈਆਂ। ਬਿਲਕੁਲ ਬਿਲਕੁਲ ਬੜਾ ਸੋਹਣਾ ਹੁੰਦਾ ਹੈ ਟਮਾਟਰ ਬਿਲਕੁਲ, ਜੀ ਇਹਦੇ ਵਿੱਚ 95% ਤਾਂ ਭਾਵੇਂ ਪਾਣੀ ਹੈ ਵਿੱਚ, ਬਾਕੀ ਫਾਈਬਰ, ਕਾਰਬੋਹਾਈਡਰੇਟ, ਪ੍ਰੋਟੀਨ ਸਿਰਫ 0.9 ਗ੍ਰਾਮ, ਜੇ ਹਾਂਜੀ 2.6 ਗ੍ਰਾਮ ਮਿੱਠਾ ਵੀ ਕੁਦਰਤ ਨੇ ਪਾਇਆ ਕੁਦਰਤੀ, ਫਿਰ 3.9 ਗ੍ਰਾਮ ਕਾਰਬੋਹਾਈਡਰੇਟ ਤੇ ਸਿਰਫ 0.2 ਗ੍ਰਾਮ ਥਿੰਦਾ ਹੁੰਦਾ ਜੇ। ਜੀ ਹੁਣ ਵਿਟਾਮਿਨ ਸੀ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਵੀ ਭਰਪੂਰ ਹੈ, ਪਰ ਇਹਦੇ ਵਿਚਲਾ ਪੋਟਾਸ਼ੀਅਮ ਜਿਹੜਾ ਜੇ ਉਹ ਕਿੱਥੇ ਬਲੱਡ ਪ੍ਰੈਸ਼ਰ ਠੀਕ ਰੱਖਦਾ, ਹੱਡੀਆਂ ਤਗੜੀਆਂ ਕਰਦਾ, ਦਿਲ ਦੇ ਰੋਗ ਹੋਣ ਤੋਂ ਬਚਾਉਂਦਾ, ਫਿਰ ਵਿਟਾਮਿਨ ਕੇ ਵੀ ਜਿੱਥੇ ਹੱਡੀਆਂ ਤਾਂ ਤਗੜੀਆਂ ਕਰਦਾ ਨਾਲ ਲਹੂ ਜੰਮਣ ਵਿੱਚ ਵੀ ਮਦਦ ਕਰਦਾ, ਫਿਰ ਪ੍ਰੈਗਨੈਂਸੀ ਚ ਯਾਨੀ ਗਰਭਵਤੀ ਔਰਤਾਂ ਲਈ ਵੀ ਬਹੁਤ ਲਾਹੇਵੰਦ ਜੇ। ਜੀ ਜਿਹੜਾ ਵਿਟਾਮਿਨ ਬੀ ਤੇ ਫੋਲੇਟ ਹੈ ਜੋ ਭਰੂਣ ਦੇ ਰੀੜ ਦੀ ਹੱਡੀ, ਦਿਮਾਗ ਦੀਆਂ ਤੇ ਉਹਨਾਂ ਦੀਆਂ ਨਸਾਂ ਲਈ ਬਹੁਤ ਵਧੀਆ ਸਾਬਤ ਹੋ ਚੁੱਕਿਆ ਹੋਇਆ। ਜੀ ਡਾਕਟਰ ਇਹਦੇ ਵਿੱਚ ਬੀਟਾ ਕੈਰੋਟੀਨ ਵਿਟਾਮਿਨ ਏ ਵਿੱਚ ਤਬਦੀਲ ਹੋ ਕੇ ਸਾਡੀਆਂ ਅੱਖਾਂ ਠੀਕ ਰੱਖਦਾ, ਜੋ ਕਿ ਵਡੇਰੀ ਉਮਰ ਚ ਕਈ ਵਾਰ ਡੀਜਨਰੇਸ਼ਨ ਦੇ ਨਾਲ ਅੱਖਾਂ ਖਰਾਬ ਹੋ ਜਾਂਦੀ, ਉਸ ਨੂੰ ਵੀ ਬਚਾਉਂਦਾ। ਸੋ ਇਹ ਮੈਂ ਵਾਰ-ਵਾਰ ਇਸੇ ਲਈ ਕਹਿ ਰਹੀ ਹਾਂ ਕਿ ਜਿੰਨਾ ਵੱਧ ਲਾਲ ਟਮਾਟਰ ਹੋਏਗਾ, ਹਾਂਜੀ ਨਹੀਂ ਉਹਦੇ ਵਿੱਚ ਲਾਈਕੋਪੀਨ ਵੱਧ ਹੋਏਗੀ, ਬਿਲਕੁਲ ਇਸੇ ਤਰ੍ਹਾਂ ਜਿੰਨਾ ਤਾਜ਼ਾ ਟਮਾਟਰ ਹੋਏਗਾ ਉਹ ਲਾਈਕੋਪੀਨ ਉਸ 'ਚ ਵੱਧ ਹੋਏਗੀ। ਜੇ ਤੁਸੀਂ ਜੀ ਉਹਨੂੰ ਰੱਖ ਕੇ ਫ੍ਰਿਜ 'ਚ 4 ਦਿਨ ਗਲਣ ਤੱਕ ਲਈ ਰੱਖ ਛੱਡਿਆ ਖਰਾਬ ਹੋਣ ਲਈ, ਤਾਂ ਉਹਦੇ ਅਸਰ ਵੀ ਘੱਟ ਜਾਣੇ ਘੱਟ ਨੇ। ਜਾਣਗੇ। ਸੋ ਡਾਕਟਰ ਜਿਹੜਾ ਤੁਸੀਂ ਹਰਾ ਤੇ ਲਾਲ ਟਮਾਟਰ ਕਹਿ ਰਹੇ ਹੋ, ਯਾਨੀ ਕਿ ਹਰਾ ਟਮਾਟਰ ਜੇ ਹੋਵੇ ਤਾਂ ਉਹਨੂੰ ਲਾਲ ਹੋਣ ਤੱਕ ਉਹਨੂੰ ਖਾਣ ਦੀ ਵੇਟ ਕਰੀਏ ਮਤਲਬ। ਬਿਲਕੁਲ। ਹੁਣ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਕੁਐਸਚਨ ਜੋ ਆਮ ਸਾਰੇ ਪੁੱਛ ਸਕਦੇ ਨੇ ਕਿ ਕੈਚਅਪ ਜੋ ਬਣਦੀ ਹੈ ਉਹਦੇ ਚ ਕੀ ਅਸਰ ਜੇ। ਬਿਲਕੁਲ, ਇਹ ਬੜੀ ਖਾਂਦੇ ਨੇ ਲੋਕ ਅੱਜ ਬਿਲਕੁਲ, ਕੱਲ ਹੁਣ ਜਿਹੜੇ 1 100 ਗ੍ਰਾਮ ਛੋਟਾ ਜਿਹੜਾ ਆਮ ਤਾਜ਼ਾ ਟਮਾਟਰ ਦੇ ਵਿੱਚ 1 ਤੋਂ 8 ਮਿਲੀਗ੍ਰਾਮ ਲਾਈਕੋਪੀਨ ਹੁੰਦੀ ਜੇ, ਜੀ ਕਿ ਤਾਜ਼ੇ ਟਮਾਟਰਾਂ ਤੋਂ ਬਣਾਈ ਕੈਚਅਪ ਜੋ 100 ਗ੍ਰਾਮ ਆਪਾਂ ਲਈਏ ਤਾਂ 10 ਤੋਂ 14 ਮਿਲੀਗ੍ਰਾਮ ਲਾਈਕੋਪੀਨ ਹੁੰਦਾ ਜੇ, ਯਾਨੀ ਠੀਕ ਹੈ। ਬਹੁਤ ਵੱਧ। ਪਰ ਇਹਦਾ ਨਾਲ ਦੀ ਨਾਲ ਮੈਂ ਸਪਸ਼ਟ ਕਰ ਦਿਆਂ ਕਿ ਕਿਸੇ ਵੀ ਹਾਲ ਵਿੱਚ 100 ਗ੍ਰਾਮ ਤੁਸੀਂ ਕੈਚਅਪ ਨਹੀਂ ਖਾਣੀ, ਉਸ ਚ ਲੂਣ, ਖੰਡ ਤੇ ਜਿਹੜੀਆਂ ਹੋਰ ਚੀਜ਼ਾਂ ਪਾਈਆਂ ਨੇ ਹਾਂਜੀ ਨੁਕਸਾਨ ਕਰ ਸਕਦੀਆਂ ਨੇ। ਸੋ ਰੱਬ ਦਾ ਵਾਸਤਰਾ ਜਿੰਨੀ ਤੁਹਾਨੂੰ ਚਾਹੀਦੀ ਹੈ, ਲੋੜੀਂਦੀ ਹੈ ਤੁਹਾਨੂੰ 100 ਗ੍ਰਾਮ ਟਮਾਟਰ ਚ, ਜਾਂ ਵੱਧੋ ਵੱਧ ਤੁਸੀਂ 2 ਟਮਾਟਰ ਖਾ ਲਓ, ਤੁਹਾਡੀ ਲੋੜ ਪੂਰੀ ਹੋ ਜਾਏਗੀ, ਬਜਾਏ ਕਿ ਆਪਾਂ ਉਹ ਵਾਧੂ ਮਿੱਠਾ, ਵਾਧੂ ਘਿਓ ਤੇ ਵਾਧੂ ਉਹਦੇ ਚੋਂ ਜਿਹੜਾ ਲੂਣ ਸਭ ਕੁਝ ਜੋ ਉੱਥੋਂ ਲੈਣਾ ਹੈ ਆਪਾਂ, ਖੰਡ ਵੀ, ਉਹ ਮਾਤਰਾ ਨਾ ਲਈ ਜਾਵੇ ਤਾਂ ਬਿਹਤਰ ਹੈ। ਹਾਂ, ਉਸ ਤੋਂ ਪਹਿਲਾਂ ਜਦੋਂ ਤੱਕ ਉਹ ਕਾਗਜ਼ ਪੈਨਸਲ ਤਿਆਰ ਕਰਦੇ ਨੇ, ਮੈਂ ਦੱਸ ਦਿਆਂ ਟਮਾਟਰਾਂ ਦੇ ਮਾੜੇ ਅਸਰ ਕੀ ਹੁੰਦੇ ਨੇ, ਕਿਤੇ ਆਪਣੇ ਪ੍ਰੋਗਰਾਮ ਤੋਂ ਬਾਅਦ ਇਹ ਨਾ ਹੋਵੇ ਲੋਕ 10 10 ਟਮਾਟਰ ਰੋਜ਼ ਦੇ ਖਾਣੇ ਸ਼ੁਰੂ ਕਰ ਦੇਣ। ਸੋ ਬਿਲਕੁਲ, ਇਹ ਬਹੁਤ ਵੱਡਾ ਸਵਾਲ ਹੈ ਵੀ ਖਾਣਾ ਕਿੰਨਾ ਆ। ਜੀ ਇਸ ਲਈ ਦੱਸ ਰਹੀ ਹਾਂ ਇਸ ਤੋਂ ਪਹਿਲਾਂ ਕਿ ਕੋਈ ਟਮਾਟਰਾਂ ਦੇ ਮਾੜੇ ਅਸਰ ਨਾਲ ਆ ਜਾਵੇ। ਹਾਂ ਜੀ
ਪਤਾ ਹੋਵੇ ਕਿ ਕਿੰਨੇ ਟਮਾਟਰ ਤੇ ਕਿਵੇਂ ਖਾਣੇ ਨੇ, ਕਿਵੇਂ ਖਾਣ ਦਾ ਮੈਂ ਬਿਲਕੁਲ ਸਪਸ਼ਟ ਦੱਸ ਦਿੱਤਾ। ਜੀ ਰਿੰਨ ਕੇ ਕਾੜ ਕੇ ਜੋ ਅਸੀਂ ਹਾਲ ਕਰਦੇ ਹਾਂ ਤੜਕਿਆਂ ਵਿੱਚ, ਉਹਦੇ ਚ ਕੱਖ ਵੀ ਨਹੀਂ ਬਚਿਆ ਜੇ। ਸੋ ਤੁਸੀਂ ਕੱਚੇ ਖਾ ਲਓ, ਜਾਂ ਫਿਰ ਤੁਸੀਂ ਟਮਾਟਰਾਂ ਨੂੰ ਉਹਨੂੰ ਖੂਬਸੂਰਤੀ ਦੀ ਤਰ੍ਹਾਂ ਜਿਵੇਂ ਸਬਜ਼ੀ ਬਣਾ ਲਈ ਹੈ, ਉਹਦੇ ਉੱਤੇ ਬਰੀਕ ਬਰੀਕ ਭੋਰ ਕੇ ਉੱਤੇ ਤੁਸੀਂ ਪਾ ਲਓ ਤੇ ਫਿਰ ਖਾ ਕੇ ਦੇਖੋ। ਬਰੀਕ ਬਰੀਕ ਪਿਆਜ਼ ਉੱਤੇ ਕੱਟ ਲਓ ਨਾਲ, ਤੇ ਬੜਾ ਉਹ ਮਜ਼ੇਦਾਰ ਤੁਹਾਨੂੰ ਚੀਜ਼ ਤੁਹਾਡੇ ਸਾਹਮਣੇ ਪੇਸ਼ ਹੋਏਗੀ। ਕਰਾਰੀ ਜਿਹੀ ਸਬਜ਼ੀ ਵੀ ਬਣ ਜਾਂਦੀ ਹੈ, ਤੁਸੀਂ ਇਸ ਤਰ੍ਹਾਂ ਵਰਤ ਸਕਦੇ ਹੋ। ਜੀ ਪਤਲੀ ਪਤਲਾ ਜਿਹਾ ਬਿਲਕੁਲ ਅਦਰਕ ਕੱਟ ਕੇ ਇਸ ਤਰ੍ਹਾਂ ਤਾਜ਼ਾ ਤਿੰਨੋਂ ਚੀਜ਼ਾਂ, ਉਹ ਸਬਜ਼ੀ ਬਾ ਕਮਾਲ ਬਣ ਜਾਏਗੀ, ਗੁਣਾਂ ਦੀ ਭਰਪੂਰ ਖਾਣ ਹੋਏਗੀ ਜੋ ਜੀ ਤੁਹਾਡੀ ਸਿਹਤ ਵੀ ਠੀਕ ਰੱਖੇਗੀ, ਸਵਾਦ ਵੀ ਬੜਾ ਮਜ਼ੇਦਾਰ ਚਾਟ ਦੇ ਵਾਂਗ ਤੁਹਾਨੂੰ ਉਹ ਆ ਜਾਏਗੀ, ਖਾਧਾ ਜਾ ਸਕਦਾ। ਜੀ ਹੁਣ ਐਲਰਜੀ ਦੀ ਗੱਲ ਕਰਾਂ ਕਿ ਆਮ ਤੌਰ ਤੇ ਟਮਾਟਰ ਨਾਲ ਬਹੁਤਿਆਂ ਨੂੰ ਐਲਰਜੀ ਦਿਸਦੀ ਨਹੀਂ, ਪਰ ਨਾ ਜਿਸ ਨੂੰ ਪੋਲਨ ਫੂਡ ਐਲਰਜੀ ਹੋਏ, ਯਾਨੀ ਜਿਸ ਨੂੰ ਜਿਹੜਾ ਬੂਰ ਪੈਂਦਾ ਜੇ ਫੁੱਲਾਂ ਤੇ, ਉਹਨਾਂ ਤੋਂ ਐਲਰਜੀ ਹੋਏ, ਉਹਨਾਂ ਨੂੰ ਕਈ ਵਾਰ ਟਮਾਟਰਾਂ ਤੋਂ ਐਲਰਜੀ ਹੋ ਜਾਂਦੀ ਜੇ, ਜਿਸ ਨਾਲ ਮੂੰਹ ਤੇ ਜਾਂ ਗਲੇ ਅੰਦਰ ਖੁਰਕ ਤੇ ਸੋਜਿਸ਼ ਤੇ ਡਰਾਈਨੈਸ, ਇਰੀਟੇਸ਼ਨ ਇਦਾਂ ਦੀ ਚੀਜ਼ ਹੋ ਜਾਂਦੀ ਹੋ ਹੈ, ਜਾਂਦੀ ਹੈ। ਜੀ ਉਹ ਬੇਸ਼ੱਕ ਇਹ ਨਾ ਖਾਣ ਉਸ ਸੀਜ਼ਨ 'ਚ ਜਦੋਂ ਇਹ ਪੋਲਨ ਐਲਰਜੀ ਹੈ, ਜਾਂ ਜੇ ਹਰ ਵਾਰ ਖਾਏ ਤੇ ਹੋ ਰਿਹਾ ਫਿਰ ਨਾ ਖਾਣ ਤਾਂ ਬਿਹਤਰ ਹੈ। ਠੀਕ ਫਿਰ ਹੈ। ਉਹਨਾਂ ਤੇ ਤੁਹਾਨੂੰ ਲਾਈਕੋਪੀਨ ਤਾਂ ਹਰ ਹਾਲ 'ਚ ਫਿਰ ਵੀ ਲੈਣੀ ਪੈਣੀ, ਉਹਦੇ ਨਾਲ ਉਹਦੇ ਕੈਪਸੂਲਸ ਮਿਲਦੇ ਨੇ, ਫਿਰ ਤੁਸੀਂ ਉਹ ਵਰਤ ਸਕਦੇ ਹੋ। ਜੀ ਪਰ ਦੂਸਰੀ ਗੱਲ ਕਿ ਹਲੇ ਤੱਕ ਜਾਨਲੇਵਾ ਸਿਰਫ ਉਹਨਾਂ 'ਚ ਹੀ ਇਹ ਸਾਬਤ ਹੋਇਆ ਜਿਨ੍ਹਾਂ ਨੂੰ ਐਲਰਜੀ ਸੀ ਤੇ ਉਹਨਾਂ ਨੇ 8-10 ਟਮਾਟਰ ਖਾ ਲਏ, ਤਾਂ ਉਹ ਦੇ ਨਾਲ ਡੈਥ ਰਿਪੋਰਟਡ ਜੇ, ਆਲਦੋ ਇਹ ਬਹੁਤ ਰੇਅਰ ਹੈ। ਲੋੜੋਂ ਵੱਧ ਟਮਾਟਰ, ਯਾਨੀ ਇਸੇ ਤਰ੍ਹਾਂ ਜੇ ਤੁਸੀਂ ਖਾ ਰਹੇ ਹੋ 7-8 ਟਮਾਟਰ ਮੀਡੀਅਮ ਸਾਈਜ਼, ਤਾਂ ਕਈਆਂ ਨੂੰ ਉਲਟੀਆਂ, ਟੱਟੀਆਂ, ਚੱਕਰ, ਸਿਰ ਪੀੜ, ਪੱਠਿਆਂ ਵਿੱਚ ਖਿੱਚ, ਤੇਜ਼ਾਬ ਵੱਧ ਬਣਨਾ, ਖੱਟੇ ਡਕਾਰ ਆਣੇ, ਇਹ ਸਭ ਕੁਝ ਹੋ ਸਕਦਾ ਜੇ। ਜੀ ਫਿਰ ਟਮਾਟਰਾਂ ਵਿੱਚ ਇੱਕ ਹਿਸਟਾਮੀਨ ਹੁੰਦੀ ਜੇ, ਜੇ ਉਹ ਵੀ ਲੋੜੋਂ ਵੱਧ ਖਾਧੇ ਜਾਣ ਟਮਾਟਰ, ਉਹਦੇ ਨਾਲ ਦਾਣੇ ਬਣਨ ਲੱਗ ਸਕਦੇ ਨੇ ਸਰੀਰ ਤੇ, ਨਿੱਛਾਂ, ਮੂੰਹ ਪੱਕਣਾ, ਇਹ ਸਾਰੀਆਂ ਚੀਜ਼ਾਂ ਹੋ ਸਕਦੀਆਂ ਨੇ। ਹੁਣ ਲਓ ਜੀ ਆਨੰਦ ਟਮਾਟਰਾਂ ਦੇ ਸ਼ੋਰਬੇ ਦਾ, ਫਿਰ ਯਾਦ ਰੱਖਿਓ ਸਾਡੀ ਹਾਂਜੀ ਸਾਰੀ ਜਿਹੀ ਹਰਸ਼ਰਨ ਦੀ ਟੁਣਕ ਦੀ ਆਵਾਜ਼, ਤੇ ਫਿਰ ਹਰਸ਼ਿੰਦਰ ਕੌਰ ਦੀ ਵੀ ਆਵਾਜ਼, ਤੇ ਫਿਰ ਸਾਨੂੰ ਬਸ ਇੰਨੀ ਕੁ ਅਸੀਸ ਦੇ ਦੇਣਾ ਕਿ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਰਹੀਏ, ਤੁਹਾਨੂੰ ਹੋਰ ਨਵੀਆਂ ਚੀਜ਼ਾਂ, ਨਵੀਆਂ ਖੋਜਾਂ ਨਾਲ ਲਬਰੇਜ਼ ਕਰਦੇ ਰਹੀਏ, ਤੇ ਜਿੰਨਿਆਂ ਕੁ ਜਣਿਆਂ ਦਾ ਫਾਇਦਾ ਹੋ ਸਕਦਾ ਹੈ ਰੱਬ ਦਾ ਵਾਸਤਾ ਜੇ ਅੱਗੇ ਸ਼ੇਅਰ ਕਰੋ, ਤਾਂ ਕਿ ਲੋਕੀ ਹੋਰ ਵੀ ਫਾਇਦਾ ਲੈ ਸਕਣ। ਜੀ, ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਜਿਹੜੀਆਂ ਗੱਲਾਂ ਤੁਸੀਂ ਦੱਸ ਦਿੰਦੇ ਹੋ, ਮਤਲਬ ਇੱਕ ਇੱਕ ਚੀਜ਼ ਨੂੰ ਲੈ ਕੇ ਬੜੀਆਂ ਕੀਮਤੀ ਨੇ, ਕਿਉਂਕਿ ਆਮ ਤੌਰ ਤੇ ਘਰਾਂ ਦੇ ਵਿੱਚ ਵੀ ਆਪਾਂ ਦਾਦੀਆਂ ਨਾਨੀਆਂ ਕੋਲ ਬਹਿ ਕੇ ਵੀ ਇਹ ਚੀਜ਼ਾਂ ਨਹੀਂ ਸੁਣਦੇ ਹੈਗੇ, ਪਰ ਤੁਹਾਨੂੰ ਇੱਕ ਤਾਂ ਤੁਸੀਂ ਡਾਕਟਰ ਹੈਗੇ ਹੋ, ਇੱਕ ਖੋਜਾਂ ਦੀ ਗੱਲ ਕਰਦੇ ਹੋ, ਤੇ ਤੁਹਾਡੀ ਗੱਲ ਤੇ ਯਕੀਨ ਹੈ ਜਿਹੜਾ ਉਹ ਬਹੁਤ ਹੈਗਾ ਆਪਣੇ ਦਰਸ਼ਕਾਂ ਨੂੰ, ਸਾਨੂੰ ਸਾਰਿਆਂ ਨੂੰ। ਸੋ ਇਸ ਕਰਕੇ ਬਹੁਤ ਹੀ ਜ਼ਿਆਦਾ ਕੀਮਤੀ ਗੱਲਾਂ ਨੇ ਤੁਹਾਡੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।